भी देख रहे सारे दर्शकों का स्वागत है। मैं हाँ जगवंत बराड़। दोस्तों सिंघू बॉर्डर के उपर मौजूद हाँ। जो किसानों का पक्का मोर्चा चल रहा है वह फतेह हो गया। तो साल तो वध का समा किसानों ने वक्खो वक्ख बॉर्डर से बिताया, पक्के घर बना ले सीगे। तो जो ही इस चीज़ का ऐलान होंगे कि तीन खेती कानून रद्द होणगे ते बाकी जिहड़ियां मंगां वह भी मन लईआं गईआं ने, तो उस तो बाद जिहड़े किसानों के चेहरे ते खुशी भी दिखाई दे रही ते पक्के घर ने। तो गलबात करांगे, एक समा वह भी सी जदों यह घर बनाया जा रहा सी प्रशासन द्वारा किते ना किते रोकिया जा रहा सी, पर किसानों के इरादे पक्के सीगे। तो पक्के इरादियां दे नाल पक्के घर भी जिहड़े वह बनाए गए सी। तो तुसीं मजबूती वेख सकदे हो पहला कि पूरे गार्डर ला के फटियां लगा के इस नूं तैयार किया गया सीगा। उपर जिहड़ी मिट्टी आ वह पूरी तरह पाई गई सीगी ते हुण इह घर नूं ढाउण दा कार्ज किया जा रहा। तो गलबात करांगे, की कहना चाहोगे बई, जित हुई है किसानों की, पक्के घर बनाए सी, हुण इस नूं ढा रहे हो, की महसूस करदे हो? बाबा जी बहुत खुशी वाला माहौल आ, परमात्मा ने बहुत वड्डी जित दित्ती आ साडी सारी कौम नूं, साडी सारी कम्यूनिटी नूं, पूरी दुनिया दे विच साडा अज रौला पै चुकिया सी। ते बाकी असी कोई भी असी जिवें इन्हां दी जगह ते आए सी उवीं जगह छड्ड के जावांगे, है ना जी। होर भी गलबात करांगे, की कहना चाहोगे जी, पक्के घर सीगे हुण ढा रहे हो, साल भर हो गया, वैसे तो इन्ना घर पाना हो मिला 15-20 लाख रुपया लग जाता। हाँ जी हाँ जी, बहुत बाबे नानक की कृपा नाल मकान बनिया सी जी, बाबे नानक की कृपा नाल मोर्चा फतेह हो गया। हुणे मकान असीं इत्थे ढा के सारा समान मटीरियल अपने वापस पंजाब पिंडां नूं लैके जावांगे, उत्थे जाके इहनूं सांभ के रखांगे, ये विरासत में रखांगे, भी सारे गांव वास्ते बच्चे नूं पता लगेगा भी दिल्ली मोर्चे ते ये मकान बनिया जी, उत्थों समान आया सांभ के रखे है। जाने की जिहड़ियां इट्टां हैगियां फट्टियां हैगियां ये कहिंदा कल्ले कल्ले किसान नूं दित्तियां जाणगे भी कल नूं सांभ के रख लैण आउण वालियां पीढ़ियां नूं दिखाउणगे। हाँ जी, आउण वाली पीढ़ियां नूं सारा समान दिखा लिया जाऊगा जी, इस करके दोबारा फिर वापस उत्थे लैके जाऊंगा। धन्यवाद। ਤਾਂ ਕੀ ਕਹਿਣਾ ਚਾਹੋਗੇ ਬਾਈ, ਹੁਣ ਕਹਿੰਦਾ ਪੰਜਾਬ ਕਿਸ ਤਰ੍ਹਾਂ ਵੇਖਦੇ ਹੋ, ਕਿਉਂਕਿ ਹੁਣ ਧਰਨਾ ਤਾਂ ਇੱਧਰੋਂ ਫਤਿਹ ਹੋ ਗਿਆ, ਜਿਹੜਾ ਸਾਲ ਤੋਂ ਵੱਧ ਦਾ ਸਮਾਂ ਹੋ ਗਿਆ 378 ਦਿਨ ਸੀਗੇ, ਤਾਂ ਹੁਣ ਪੰਜਾਬ ਨੂੰ ਕਿਸ ਤਰ੍ਹਾਂ ਵੇਖਦੇ ਹੋ? ਹੁਣ ਪੰਜਾਬ ਕੀ ਦੇਖਣਾ, ਤਾਂ ਜਾ ਰਿਹਾ ਜੀ ਵਾਪਸ, ਸਵੇਰੇ 9 ਵਜੇ ਤੁਰਨਾ ਜੀ ਕਹਿੰਦੇ, ਪਰ ਮਕਾਨ ਢਾ ਰਹੇ ਦੁੱਖ ਲੱਗਦਾ ਪਿਆ ਜੀ ਸਾਨੂੰ, ਅਸੀਂ ਪਾਏ ਹੋਇਆ ਜੀ ਇਹ, ਹੁਣ ਹੈਗੀ ਤਾਂ ਚਲੋ ਖੁਸ਼ੀ ਆ ਪਰ ਦੁੱਖ ਲੱਗ ਰਿਹਾ ਸਾਡੇ ਢੋਣ ਲੱਗੇ, ਕਿਉਂ ਅਸੀਂ ਆਪ ਪਾਏ ਹੋਏ ਜੀ ਇਕੱਲਾ ਇਕੱਲੇ। ਜਿੱਦਣ ਤੁਸੀਂ ਫਿਰ ਪਾਇਆ ਸੀ ਉਦਣ ਪ੍ਰਸ਼ਾਸਨ ਵੀ ਆਇਆ ਸੀ ਉਧਰ ਰੁਕ ਕੇ? ਸਾਡੇ ਤੇ ਪਰਚੇ ਹੋਏ ਸੀ 25 ਬੰਦਿਆਂ ਤੇ ਜੀ, ਅਸੀਂ 25-30 ਜਣੇ ਲੱਗੇ ਸੀ ਇੱਥੇ ਆਲੇ ਦੁਆਲੇ ਪਿੰਡਾਂ ਦੇ, ਜਿਹੜੇ ਹੁਸ਼ਿਆਰਪੁਰ ਲੋਕਲ ਦੇ, ਸਾਡੇ ਦੇ ਪਰਚੇ ਵੀ ਹੋਏ ਸੀਗੇ ਜੀ, ਪਰ ਹੁਣ ਦੁੱਖ ਲੱਗ ਰਿਹਾ ਜੀ ਢਾਉਂਦੇ, ਦੁੱਖ ਲੱਗ ਰਿਹਾ ਜੀ। ਤਾਂ ਕਿੰਨਾ ਕੁ ਏਰੀਆ ਸੀਗਾ ਇਹ ਪੂਰਾ? ਇਹ 18x18 ਦੇ ਆ ਜੀ, 18x18 ਦੇ। ਉਹ ਸਟੋਰ ਸੀਗਾ, ਆਹ ਕਮਰੇ ਸੀਗੇ? ਨਹੀਂ, ਤਿੰਨੇ ਹੀ ਕਮਰੇ ਆ ਜੀ। ਹਾਂਜੀ, ਤਿੰਨੇ ਹੀ ਕਮਰੇ ਆ ਜੀ, ਇੱਕ ਰਸੋਈ ਸੀਗੀ, ਇੱਕ ਜਿੱਦਾਂ ਜੀ ਸਾਡੇ ਬੀਬੀਆਂ ਸਾਡੀਆਂ ਹੁੰਦੀਆਂ ਨੇ, ਇੱਕ ਕਮਰਾ ਸੀ ਉਹਨਾਂ ਦਾ ਹੀ, ਬਾਕੀਆਂ 'ਚ ਅਸੀਂ ਆਪ ਪਈਦਾ ਸੀਗਾ ਜੀ। ਹਾਂਜੀ, देख सकते हो कि जेडे पक्के घर सीगे उन्हां नूं ढाया जा रहा, बकायदा तुसीं मजबूती भी वेख सकते हो कि किसान किन्ने मजबूत इरादियां नाल इत्थे बैठे हुए सी, गाडरां वगैरह फट्टियां जिहड़ियां ओह इत्थे लगाईआं गईआं सी। तां किसानां दा इको कहना सी कि जिन्ना टाइम खेती कानून रद्द नहीं हुंदे उन्ना टाइम वापस नहीं जावांगे, तां होया भी उसे तरह, तीन खेती कानून रद्द भी होए, तां MSP नूं लैके कमेटी दा भी केंद्र सरकार ने भरोसा दित्ता। तां देख सकते हो कि नौजवान पीढ़ी जिहड़ी ਉਹ ਬੜੇ ਜੋਸ਼ ਦੇ ਨਾਲ ਹੁਣ ਜਲਦੀ ਜਲਦੀ ਕੰਮ ਨਿਬੇੜਿਆ ਜਾ ਰਿਹਾ, ਤਾਂ ਜੋ ਜਿਹੜਾ ਜਿੱਤ ਦਾ ਜਸ਼ਨ ਆ ਉਸ ਨੂੰ ਪੰਜਾਬ ਵੱਲ ਲੈ ਕੇ ਜਾਇਆ ਜਾਵੇ। ਤਾਂ ਹੋਰ ਵੀ ਜਿਹੜੇ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ, ਤਾਂ ਤੁਹਾਨੂੰ ਇੱਕ ਵਾਰ ਮੋਰਚੇ ਦਾ ਪੂਰਾ ਮਾਹੌਲ ਦਿਖਾ ਦਿੰਦੇ ਆ। ਸਿਰਫ ਪੱਕੇ ਘਰ ਹੀ ਨਹੀਂ, ਜਿਹੜੇ ਇੱਥੇ ਹੋਰ ਵੀ ਤੰਬੂ ਬਣੇ ਹੋਏ ਸੀਗੇ, ਕੋਈ ਕਾਨਿਆਂ ਦੇ ਕੋਈ ਬਾਂਸ ਦੇ ਜਿਹੜੇ ਤੰਬੂ ਬਣੇ ਹੋਏ ਸੀ ਉਹਨਾਂ ਨੂੰ ਵੀ ਢਾਉਣ ਦਾ ਕੰਮ ਪੂਰੇ ਜ਼ੋਰਾਂ ਸ਼ੋਰਾਂ 'ਤੇ ਚੱਲ ਰਿਹਾ। ਤਾਂ ਤਸਵੀਰਾਂ ਤੁਸੀਂ ਸਿੰਘੂ ਬਾਰਡਰ ਦੇ ਦੇਖ ਰਹੇ ਹੋ ਕਿ ਕਿਸ ਤਰ੍ਹਾਂ ਜਿਹੜੇ ਕਿਸਾਨ ਇੱਥੇ ਡਟੇ ਹੋਏ ਸੀਗੇ। ਤਾਂ ਖਾਸ ਗੱਲ ਆ ਕਿ ਜਿਵੇਂ ਇਹ ਕਿਸਾਨ ਵੀਰ ਦੱਸ ਰਹੇ ਸੀਗੇ ਕਿ ਜਿਹੜੀਆਂ ਇੱਟਾਂ ਹੁਣ ਅਸੀਂ ਘਰੇ ਲੈ ਕੇ ਜਾਵਾਂਗੇ, ਵੱਖੋ ਵੱਖ ਜਿਹੜੇ ਕਿਸਾਨ ਨੇ ਉਹਨਾਂ ਨੂੰ ਦੇਵਾਂਗੇ, ਤਾਂ ਜੋ ਉਹ ਆਉਣ ਵਾਲੀਆਂ ਪੀੜ੍ਹੀਆਂ ਉਹਨਾਂ ਨੂੰ ਦਿਖਾ ਸਕੀਏ ਕਿ ਸਾਡੇ ਪਿਓ ਦਾਦਿਆਂ ਨੇ ਇੱਕ ਅੰਦੋਲਨ ਲੜਿਆ, ਸ਼ਾਂਤਮਈ ਉਹ ਅੰਦੋਲਨ ਸੀਗਾ। ਦੇਖ ਸਕਦੇ ਹੋ ਕਿ ਤਿਆਰੀਆਂ ਕਿ ਕਿਸ ਤਰ੍ਹਾਂ ਤਿਆਰੀਆਂ ਕੀਤੀਆਂ ਗਈਆਂ ਸਨ, ਕਿ AC ਜਿਹੜੇ ਤੰਬੂਆਂ ਦੇ ਅੰਦਰ ਕਿਸਾਨਾਂ ਨੇ AC ਵੀ ਫਿੱਟ ਕੀਤੇ ਹੋਏ ਸੀ, ਕਿਉਂਕਿ ਗਰਮੀ ਸਰਦੀ ਬਾਰਿਸ਼ ਤਮਾਮ ਤਰ੍ਹਾਂ ਦੇ ਜਿਹੜੇ ਮੌਸਮ ਸੀਗੇ ਕਿਸਾਨਾਂ ਨੇ ਉਹ ਇਹਨਾਂ ਵੱਖੋ ਵੱਖ ਬਾਰਡਰਾਂ ਦੇ ਉੱਪਰ ਝੱਲੇ ਸੀਗੇ। ਤਾਂ ਹੋਰ ਵੀ ਦੇਖ ਸਕਦੇ ਹੋ ਕਿ ਟਰਾਲਾ ਵੀ ਦੇਖ ਸਕਦੇ ਹੋ ਕਿ ਹਜ਼ੂਰ ਸਾਹਿਬ ਵਾਲਿਆਂ ਦਾ ਜੋ ਟਰਾਲਾ ਹੈਗਾ, ਦੁਨੀਆ ਦਾ ਸਭ ਤੋਂ ਲੰਮਾ ਇਹ ਟਰਾਲਾ ਹੈਗਾ।
ਤਾਂ ਹੋਰ ਵੀ ਅਸੀਂ ਕਿਸਾਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਆ ਰਹੇ ਹਾਂ ਤਾਂ ਤਸਵੀਰਾਂ ਤੁਹਾਨੂੰ ਸਿੰਘੂ ਬਾਰਡਰ ਤੇ ਦਿਖਾ ਰਹੇ ਹਾਂ ਜਿੱਥੇ ਪੱਕੇ ਘਰ ਬਣਾਏ ਹੋਏ ਸੀ ਕਿਸਾਨਾਂ ਨੇ ਤਾਂ ਹੁਣ ਉਹ ਘਰਾਂ ਨੂੰ ਢਾਇਆ ਜਾ ਰਿਹਾ ਕਿਉਂਕਿ ਕਿਸਾਨਾਂ ਦੀ ਜਿੱਤ ਹੋਈ ਹੈ ਤਾਂ ਕਿਸਾਨ ਆਗੂ ਨੇ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਤਾਂ ਗੁਰਮੁਖ ਸਿੰਘ ਸਾਡੇ ਨਾਲ ਨੇ। ਗੁਰਮੁਖ ਜੀ ਕੀ ਕਹਿਣਾ ਚਾਹੋਗੇ? ਇੱਕ ਉਹ ਸਮਾਂ ਸੀ ਜਦੋਂ ਘਰ ਪਾਉਣਾ ਸੀਗਾ ਪ੍ਰਸ਼ਾਸਨ ਰੋਕਦਾ ਸੀਗਾ ਪਰ ਤੁਸੀਂ ਪਾ ਰਹੇ ਸੀਗੇ ਤੇ ਅੱਜ ਢਾਉਣ ਦੀ ਵਾਰੀ ਆ ਗਈ। ਦੇਖੋ ਉਹ ਸਮਾਂ ਕੁਛ ਹੋਰ ਸੀਗਾ, ਅੱਜ ਸਮਾਂ ਕੁਛ ਹੋਰ ਆ। ਖੁਸ਼ੀਆਂ ਬਹੁਤ ਆ ਤਾਂ ਗਮੀਆਂ ਵੀ ਹੈਗੀਆਂ, ਖੁਸ਼ੀਆਂ ਵੀ ਬਹੁਤ ਆ ਤਾਂ ਗਮੀਆਂ ਵੀ ਹੈਗੀਆਂ। ਤਾਂ ਇਹ ਤਾਂ ਦੋ ਪਹਿਲੂ ਹੈਗੇ ਆ, ਖੁਸ਼ੀ ਆ ਤਾਂ ਗਮੀ ਆ, ਦੁੱਖ ਆ ਤਾਂ ਸੁੱਖ ਆ। ਇਹ ਪਰਮਾਤਮਾ ਨੇ ਪਹਿਲਾਂ ਹੀ ਨਾਲ ਜੋੜਿਓ ਆ ਸਭ ਕੁਛ। ਖੁਸ਼ੀਆਂ ਇਸ ਕਰਕੇ ਵੀ ਅਸੀਂ ਹੁਣ ਆਪਣੇ ਵਤਨਾਂ ਨੂੰ ਵਾਪਸ ਜਾਣਾ ਆ, ਸਾਲ ਤੋਂ ਉੱਪਰ ਹੋ ਗਿਆ ਇੱਥੇ ਰਹਿੰਦਿਆਂ ਨੂੰ। ਤਾਂ ਗਮੀਆਂ ਤਾਂ ਵੀ ਹੁਣ ਆਪਣੇ ਹੱਥੀਂ ਆਪਣਾ ਘਰ ਬਣਾ ਕੇ, ਅੱਜ ਤਾਂ ਕਿਸੇ ਨੇ ਢਾਇਆ ਨਹੀਂ ਹੋਣਾ ਪਰ ਹੁਣ ਮੈਨੂੰ ਇਹ ਢਾਉਣਾ ਪਿਆ। ਪਹਿਲਾਂ ਤਾਂ ਖੁਦਮੁਖ ਤਿਆਰੀ ਵੀ ਤੁਹਾਡੇ ਕੋਲ ਹੀ ਹੁੰਦੀ ਸੀਗੀ, ਮਨਜੀਤ ਰਾਏ ਹੋਰਾਂ ਦਾ ਚਲੋ ਕਦੇ ਸਟੇਜ ਤੇ ਜਾਂ ਹੋਰ ਆ, ਇੱਥੇ ਤੁਸੀਂ ਮਿਲਦੇ ਸੀ ਸਾਨੂੰ ਵੀ। ਦੇਖੋ ਮਨਜੀਤ ਸਿੰਘ ਮੇਰਾ ਪ੍ਰਧਾਨ ਆ, ਮੈਂ ਮੀਤ ਪ੍ਰਧਾਨ ਆ। ਉਹਦਾ ਕੰਮ ਸੀ ਉੱਪਰਲੇ ਕੰਮ ਦੇਖਣਾ, ਮੇਰਾ ਕੰਮ ਸੀ ਇੱਥੇ ਦੇਖਣਾ। ਮੇਰੇ ਮਹਾਂਪੁਰਸ਼ਾਂ ਨੇ ਮੈਨੂੰ ਜੋ ਸੇਵਾ ਦਿੱਤੀ ਉਹ ਸੀ, ਮੈਂ ਉਹ ਕੀਤੀ ਔਰ ਡਟ ਕੇ ਕੀਤੀ, ਉਹਦਾ ਫਲ ਅੱਜ ਮੈਨੂੰ ਮਿਲ ਰਿਹਾ ਉਹ ਤੁਹਾਡੇ ਸਾਹਮਣੇ ਹੀ ਹੈ। ਉਹ ਜਿੱਤਾਂ ਪ੍ਰਾਪਤ ਹੋਈਆਂ ਉਹ ਬਹੁਤ ਖੁਸ਼ੀਆਂ ਹੋਈਆਂ। ਤਾਂ ਕੋਈ ਯਾਦ ਜਿਹੜੀ ਇਸ ਘਰ ਨਾਲ ਜੁੜੀ ਹੋਵੇ ਸਾਂਝੀ ਕਰਨੀ ਚਾਹੋ? ਇਹ ਨਿਸ਼ਾਨੀ ਸਾਨੂੰ ਸਦਾ ਹੀ ਰਹੂਗੀ ਕਿਉਂਕਿ ਸਾਡਾ ਪਰਿਵਾਰ ਤਕਰੀਬਨ ਸਾਡੇ ਰਿਸ਼ਤੇਦਾਰ ਸਾਡੇ ਸੱਜਣ ਸਾਰੇ ਬਾਹਰ ਆ, ਕਦੀ ਕਿਸੇ ਨੂੰ ਲੈ ਆ ਤਾਂ ਕਿਸੇ ਨੂੰ ਛੱਡ ਜਾ। ਇੱਥੇ ਮੈਂ ਜ਼ਰੂਰ ਰੁਕ ਕੇ ਜਾਇਆ ਕਰਨਾ ਆ, ਇੱਥੇ ਰੁਕ ਕੇ ਜਾਇਆ ਕਰਨਗੇ। ਨਿਸ਼ਾਨੀਆਂ ਅਸੀਂ ਆਪਣੇ ਪਿੱਛੇ ਘਰ ਦੇ ਪੇੜ ਲਗਾ ਕੇ ਚੱਲੇ ਹਾਂ, ਵਧੀਆ ਬੂਟੇ ਲਾਇਓ ਆ। ਤਾਂ ਆਹ ਹੁਣ ਐਚ ਪੀ ਪੰਪ ਆ, ਸਾਨੂੰ ਸਦਾ ਯਾਦ ਰਹਿਣਾ, ਦੇਖ ਕੇ ਜਾਇਆ ਕਰਾਂਗੇ। ਯਾਰ ਇੱਥੇ ਸੌਂਦੇ ਸੀ ਅਸੀਂ, ਸ਼ਾਇਦ ਤੰਗ ਹੋ ਕਹਿੰਦਾ ਜਿਵੇਂ ਜਦੋਂ ਘਰ ਬਣਾਉਣਾ ਸੀਗਾ ਉਦੋਂ ਕਿਹਾ ਜਾ ਰਿਹਾ ਸੀ ਜਿਹੜੀਆਂ ਇੰਨੀਆਂ ਇੱਟਾਂ ਹੋਣਗੀਆਂ ਅਸੀਂ ਘਰੇ ਲੈ ਕੇ ਜਾਵਾਂਗੇ, ਆਉਣ ਵਾਲੀਆਂ ਪੀੜ੍ਹੀਆਂ ਉਹਨਾਂ ਨੂੰ ਦਿਖਾਵਾਂਗੇ ਵੀ ਆਹ ਇੱਟਾਂ ਦਾ ਅਸੀਂ ਘਰ ਬਣਾਇਆ ਸੀ ਦਿੱਲੀ। ਦੇਖੋ ਮੈਂ ਟਰੱਕ ਦੋ ਹਨਾ ਇੱਥੋਂ ਟਰੱਕ ਯੂਨੀਅਨ 'ਚੋਂ ਕਟਾ ਕੇ ਲੈ ਜਾਂਦੇ ਆ, ਦੋ ਮੇਰੇ ਮਿੱਤਰ ਆ ਉਹਨੇ ਭੇਜੇ ਦਾ ਟਰੱਕ। ਇਹ ਸਾਰੀਆਂ ਇੱਟਾਂ ਪਿੰਡ ਨੂੰ ਲਿਜਾਣੀਆਂ, ਇੱਕ ਮਕਾਨ ਬਣਾਉਣਾ ਔਰ ਇੱਥੋਂ ਇੱਕ ਚੀਜ਼ ਖਿੱਚ ਕੇ ਲਿਜਾਣੀ ਆ ਟਰੈਕਟਰ ਪਿੱਛੇ, ਉਹ ਸ਼ੀਸ਼ੇ 'ਚ ਮੜਾ ਕੇ ਰੱਖਣੀ ਆ। ਪਰਮਾਤਮਾ ਨੇ ਪੋਤੇ ਪੋਤੀਆਂ ਦਿੱਤੇ, ਕਦੀ ਪੁੱਛਣਗੇ ਬਾਪ ਨੂੰ ਵੀ ਇਹ ਕੀ ਚੀਜ਼ ਆ, ਉਹ ਦੱਸੂਗਾ ਵੀ ਤੇਰਾ ਬਾਬੇ ਨੇ ਦਿੱਲੀਓਂ ਲਿਆਂਦੀ ਸੀ ਉਹ ਜਦੋਂ ਜੰਗ ਜਿੱਤ ਕੇ ਆਏ ਸੀ, ਇਹ ਵੀ ਸਾਡਾ ਜੰਗ ਆ। ਆਉਂਦੇ ਹਾਂ ਵੀ ਫਰਕ ਇੰਨਾ ਹੀ ਸੀਗਾ, ਪਰ ਹੁਣ ਉਹ ਜੰਗ ਨਾਲ ਹੋ ਕੇ ਜੰਗ ਘੱਟ ਨਹੀਂ ਸੀਗਾ, ਉਹ ਕਤਲੇਆਮ ਵਾਲਾ ਸੀਗਾ, ਇਹ ਵੀ ਹੁਣ ਸਮਝ ਲਓ ਕਤਲੇਆਮ ਤੋਂ ਵੱਧ ਸੀਗਾ ਇਹ। ਪਰ ਉਹਨਾਂ ਦਾ ਸਾਡੇ ਤੇ ਬੱਸ ਨਹੀਂ ਚੱਲਦਾ ਸੀ ਸਾਡੇ ਲਾਠੀ ਚਾਰਜ ਕਰਨ ਨੂੰ, ਪਰ ਉਹਨੇ ਸਾਡੇ ਲਈ ਛੱਡਿਆ ਕੁਛ ਨਹੀਂ, ਜਿਹੜੇ ਸਾਡੇ ਲਈ ਹਰਕਤਾਂ ਨਹੀਂ ਕੀਤੀਆਂ ਪਰ ਸਾਡੇ ਸਾਡੇ ਗੱਡੀਆਂ ਚੜਾਈਆਂ, ਟਿੱਪਰ ਚੜਾਏ, ਸਾਡੀਆਂ ਮਾਵਾਂ ਭੈਣਾਂ ਸ਼ਹੀਦ ਕੀਤੀਆਂ, ਸਾਡੇ ਭਰਾ ਸ਼ਹੀਦ ਨਹੀਂ ਕੀਤੇ, ਸਾਡੇ ਇਹਨਾਂ ਨੇ ਕੀਤਾ ਕੀ ਨਹੀਂ ਉਹਦੇ ਨਾਲੋਂ ਔਰੰਗਜ਼ੇਬ ਨਾਲੋਂ ਇਹ ਘੱਟ ਨਹੀਂ ਮੋਦੀ, ਇਹਨੂੰ ਹਜੇ ਇਹ ਹਸ਼ਰੇ ਭੋਗਣਾ ਪਊਗਾ, ਇਹ ਜ਼ਰੂਰ ਭੋਗੂਗਾ। ਤਾਂ ਫਿਰ ਹੁਣ ਪੰਜਾਬ ਦਾ ਕੀ ਮਾਹੌਲ ਸਮਝਦੇ ਹੋ? ਕਿਉਂਕਿ ਕਿਸਾਨਾਂ ਦੀ ਕਹਿ ਸਕਦੇ ਜਿਹੜਾ ਚੇਤਨਾ ਦਾ ਲੈਵਲ ਆ ਉਹ ਬਹੁਤ ਵੱਧ ਗਿਆ ਹੈਗਾ ਇੱਥੇ, ਤਾਂ ਪੰਜਾਬ 'ਚ ਵੀ ਚੋਣਾਂ ਹੋਣ ਵਾਲੀਆਂ, ਤਾਂ ਫਿਰ ਕੀ ਸੋਚਦੇ ਹੋ ਜਿਹੜੇ ਕਿਸਾਨ ਭਾਈਚਾਰਾ ਉਹ ਕੀ ਸੋਚਦਾ ਇਲੈਕਸ਼ਨ ਨੂੰ ਲੈ ਕੇ? ਦੇਖੋ ਪੰਜਾਬ ਦੇ ਵਿੱਚ ਤਾਂ ਪੂਰੀ ਲੱਲਾ ਲੱਲਾ ਹੋਈ ਹੋ ਆ ਵੀ ਕਿਸਾਨ ਜਿੱਤ ਕੇ ਆ ਗਏ, ਵੀ ਕਿਸਾਨ ਹੀ ਖੜੇ ਹੋਣ, ਹਰੇਕ ਬੰਦੇ ਦੇ ਮਨ ਦੀ ਭਾਵਨਾ ਇਹ ਆ ਕਿਉਂਕਿ ਉਹਨਾਂ ਨੂੰ ਪਤਾ ਲੱਗ ਗਿਆ ਸੱਚ ਕਿੱਥੇ ਆ। ਇਹ ਜਿਹੜੇ ਬੈਠੇ ਹੋ ਆਪਣੇ ਨਾ ਬਾਪ ਦੀ ਪ੍ਰੋਪਰਟੀ ਬਣਾ ਕੇ ਕਿ ਸਾਡਾ ਬੇਟਾ ਨਹੀਂ ਹੁਣ MLA ਬਣੂਗਾ ਤਾਂ ਮੇਰਾ ਗਾਹਾਂ ਪੋਤਾ ਬਣ ਜਾਊਗਾ, ਉਹ ਮੇਰਾ ਖਿਆਲ ਹੈ ਕਿ ਇਹਨਾਂ ਦੇ ਮਨ ਦੇ ਭੁਲੇਖੇ ਐਤਕੀ ਨਿਕਲ ਜਾਣੇ ਆ, ਰੱਬ ਨੇ ਸੁੱਖ ਰੱਖਿਆ। ਤਾਂ ਕਿਸਾਨਾਂ ਦੇ ਬਹੁਤ ਹਰੇਕ ਬੰਦੇ ਦੇ ਮਨ ਦੀ ਭਾਵਨਾ ਇਹੀ ਆ ਵੀ ਕਿਸਾਨਾਂ ਦੇ ਵਿੱਚੋਂ ਦੇਖੋ ਸਾਡੇ ਮਨਜੀਤ ਸਿੰਘ ਰਾਜ ਦੇ, ਤਾਂ ਮੈਂ ਤੁਹਾਨੂੰ ਪੱਕੀ ਸਪਸ਼ਟ ਕਰ ਦਿੰਦਾ ਇਹ ਸਦਾ 'ਚ ਨਹੀਂ ਆਊਗਾ, ਪਰ ਜੇ ਆਉਣਾ ਹੁੰਦਾ ਸਾਡਾ ਹੁਣ ਇਹ MLA ਸੀਗਾ। ਕੌਂਸਲਰ ਤੋਂ ਅਸਤੀਫਾ ਦੇ ਕੇ ਇਧਰਲੇ ਪਾਸੇ ਮੇਰੇ ਕੋਲ ਰਿਟਨ ਆ ਇਹਦਾ, ਇਹ ਕਦੀ ਵੀ ਇਹਦੇ ਵਿੱਚ ਜਾਊਗਾ ਨਹੀਂ, ਪੋਲਟੈਕਸ ਨਹੀਂ ਕਰੂਗਾ ਇਹ। ਉੱਦਾਂ ਹੀ ਹੁਣ ਦੇਖੋ ਇੱਕ MLA ਦਾ ਜਿਹੜਾ ਏਰੀਆ ਹੈ ਉਹ 50 ਕਿਲੋਮੀਟਰ ਰੇਡੀਅਸ ਆ, ਤਾਂ ਸਾਡੀ ਜਿਹੜੀ ਜਥੇਬੰਦੀ ਆ ਭਾਰਤੀ ਕਿਸਾਨ ਯੂਨੀਅਨ ਦੁਆਬਾ, ਅਸੀਂ 18 ਜ਼ਿਲ੍ਹਿਆਂ ਦੇ ਵਿੱਚ ਬੈਠੇ ਹਾਂ। ਹੁਣ ਤਾਂ ਦੇਸ਼ ਲੈਵਲ ਦੇ ਹੋ ਗਏ, ਹੁਣ ਤਾਂ ਪਰਮਾਤਮਾ ਨੇ ਜਿੱਥੇ ਸੀਗਾ ਜਿੱਥੇ ਰੱਖੇ ਉੱਥੇ ਰਹਿਣਾ ਪੈਣਾ, ਪਰ ਜਿੱਦਾਂ ਦਾ ਅਸੀਂ ਕੰਮ ਔਰ ਕਰਮ ਕਰਾਂਗੇ ਪਰ ਪਰਮਾਤਮਾ ਉੱਦਾਂ ਦਾ ਫਲ ਦਿੰਦਾ। ਸਾਡੇ ਜਥੇਬੰਦੀ ਨੇ ਵਧੀਆ ਕੰਮ ਕੀਤੇ ਆ ਔਰ ਉਹਨੂੰ ਵਧੀਆ ਹੀ ਫਲ ਮਿਲਿਆ ਆ, ਇੱਦਾਂ ਸਾਰੇ ਨੂੰ ਮਿਲਦਾ ਰਹੇ ਤਾਂ ਹੁਣ ਦੇਸ਼ ਭਰ ਦੇ ਵਿੱਚ ਜਥੇਬੰਦੀ ਦਾ ਨਾਂ ਹੋ ਗਿਆ। ਹੁਣ ਜਿਵੇਂ ਮਿੱਲਾਂ ਦੇ ਬਾਹਰ ਧਰਨੇ ਲੱਗਦੇ ਸੀਗੇ, ਤੁਸੀਂ ਕਿਤੇ ਉੱਥੇ ਬੈਠਦੇ ਸੀਗੇ, ਹੁਣ ਲੱਗਦਾ ਵੀ ਉਵੇਂ ਜੇ ਕਿਤੇ ਬੈਠਣਾ ਨਹੀਂ ਪੈਣਾ, ਕੱਲਾ ਹੁਣ ਨਾਮ ਵੀ ਚੱਲ ਜਾਇਆ ਕਰਨਾ। ਹੁਣ ਤਾਂ ਦੇਖੋ ਮਨਜੀਤ ਸਿੰਘ ਰਾਏ ਸਾਡਾ ਜ਼ਿਲ੍ਹੇ ਹਾਈ ਲੈਵਲ ਤੇ ਕੰਮ ਚੱਲ ਜਾਂਦਾ, ਬਾਕੀ DC ਸਾਹਿਬ ਹੋ ਗਏ ਉਹ ਥਰੜੇ ਹੋ ਗਏ, ਉਹ ਅਸੀਂ ਬਹੁਤ ਇਹਨਾਂ ਲਈ।
ਇਹਦਾ ਜਿਹੜੇ ਉੱਪਰੇ ਲੈਵਲ ਜਾਂਦੀ ਆ ਮਨਜੀਤ ਨੂੰ ਅਸੀਂ ਤਾਂ ਕਹਿੰਦਾ ਮਨਜੀਤ ਚੱਲ ਬਈ ਹੁਣ ਤੇਰੇ ਬਸ ਦੀ ਗੱਲ ਆ ਹੁਣ ਸਾਡੇ ਲੈਵਲ ਤੋਂ ਉੱਪਰ ਹੋ ਗਈ ਆ ਇਹ ਤਾਂ ਹੁਣ ਨਾਂ ਲਾ ਕੇ ਕੰਬਦੇ ਆ ਵੀ ਕਿਤੇ ਉਹ ਨਾ ਆ ਜਾਣ ਇਹਨਾਂ ਦਾ ਇਕੱਠ ਆ ਇਹਨੂੰ ਦੱਸ ਦਿੱਤਾ ਮਜ਼ਦੂਰ ਕਿਸਾਨ ਨੇ ਵੀ ਇਕੱਠ ਕੀ ਚੀਜ਼ ਹੁੰਦਾ ਆ ਐਡੀ ਵੱਡੀ ਸਰਕਾਰ ਨਾਲ ਮੱਥਾ ਲਾ ਲਿਆ ਕਿਤੇ ਛੋਟੀ ਗੱਲ ਥੋੜੋ ਸੀ ਇਹ ਸਾਡੀਆਂ ਜਿੱਤਾਂ ਹੋਈਆਂ ਵਾਹਿਗੁਰੂ ਨੇ ਕਰਾਈਆਂ ਧੰਨਵਾਦ ਜੀ ਧੰਨਵਾਦ ਬਹੁਤ ਤੁਹਾਡਾ ਧੰਨਵਾਦ ਸਮਾਂ ਇੰਨਾ ਕੱਢਿਆ ਤੁਸੀਂ ਸਾਡੇ ਲਈ ਤਾਂ ਇਹ ਸਨ ਕਿਸਾਨ ਆਗੂ ਗੁਰਮੁਖ ਸਿੰਘ ਤਾਂ ਤੁਹਾਨੂੰ ਘਰ ਦੀਆਂ ਤਸਵੀਰਾਂ ਦਿਖਾ ਰਹੇ ਹਾਂ ਕਿ ਪੱਕਾ ਘਰ ਸੀਗਾ ਉਸ ਨੂੰ ਢਾਇਆ ਜਾ ਰਿਹਾ ਕਿਉਂਕਿ ਢਾਉਣ ਦਾ ਕਾਰਨ ਇੱਕੋ ਆ ਕਿਉਂਕਿ 378 ਦਿਨਾਂ ਤੋਂ ਜਿਹੜੇ ਕਿਸਾਨ ਇੱਥੇ ਬੈਠੇ ਹੋਏ ਸੀਗੇ ਤਾਂ ਮੰਗ ਇੱਕੋ ਸੀ ਕਿ 3 ਖੇਤੀ ਕਾਨੂੰਨ ਰੱਦ ਕੀਤੇ ਜਾਣ ਤਾਂ 3 ਖੇਤੀ ਕਾਨੂੰਨ ਰੱਦ ਵੀ ਹੋਏ ਬਾਕੀ ਮੰਗਾਂ ਵੀ ਕਿਸਾਨਾਂ ਨੇ ਬਣਵਾਈਆਂ ਤਾਂ ਹਥੌੜੀਆਂ ਦੇ ਨਾਲ ਫੱਟੀਆਂ ਦੇ ਨਾਲ ਇਹ ਘਰਾਂ ਨੂੰ ਤੋੜਿਆ ਜਾ ਰਿਹਾ ਤਾਂ ਦੇਖ ਸਕਦੇ ਹੋ ਕਿ ਗੁਰੂ ਕਾ ਲੰਗਰ ਵੀ ਇੱਥੇ ਪੱਕੇ ਤੌਰ 'ਤੇ ਚੱਲਦਾ ਸੀਗਾ ਤਾਂ ਹੁਣ ਜਿਵੇਂ ਦੱਸ ਰਹੇ ਨੇ ਕਿ ਜੀ ਲੱਗਣਾ ਜਿਹੜਾ ਪਿੰਡ ਫਲਾਲ ਕੁਝ ਸਮੇਂ ਦੇ ਲਈ ਔਖਾ ਹੋਵੇਗਾ ਕਿਉਂਕਿ ਸਾਂਝਾਂ ਜਿਹੜੀਆਂ ਉਹ ਬਹੁਤ ਪੈ ਗਈਆਂ ਪੰਜਾਬ ਹਰਿਆਣੇ ਦੀਆਂ ਤਾਂ ਦੇਖ ਸਕਦੇ ਹੋ ਕਿ ਜਿਹੜੀ ਛੱਤ ਉਹ ਪੱਕੀ ਤੌਰ 'ਤੇ ਤਿਆਰ ਕੀਤੀ ਗਈ ਸੀ ਤਾਂ ਹੁਣ ਇੱਟਾਂ ਇਹ ਪੰਜਾਬ ਜਾਣਗੀਆਂ ਤਾਂ ਉੱਥੇ ਵੀ ਜਿਹੜੀ ਇੱਕ ਤਰ੍ਹਾਂ ਯਾਦਗਾਰ ਬਣਾਈ ਜਾਵੇਗੀ ਕੈਮਰਾਮੈਨ ਸਾਹਿਲ ਦੇ ਨਾਲ ਮੈਂ ਜਗਵੰਤ ਜਗਬਾਣੀ ਟੀਵੀ ਸਿੰਘੂਵਾਲ ਦੇਸ਼ ਦੁਨੀਆ ਦੀ ਹਰ ਖਬਰ ਨਾਲ ਅਪਡੇਟ ਰਹਿਣ ਲਈ ਸਾਡੇ ਜਗਬਾਣੀ ਟੀਵੀ ਦੇ ਇੰਸਟਾਗ੍ਰਾਮ ਅਕਾਊਂਟ ਨੂੰ ਫੋਲੋ ਕਰੋ ਔਰ ਦੋਸਤਾਂ ਤੇ ਮਿੱਤਰਾਂ ਨਾਲ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰੋ ਧੰਨਵਾਦ